ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੈਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਲਾਰਜ ਫਾਰਮ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਜਿਹਦੇ ਚ ਪਸ਼ੂਆਂ ਦੀ ਗਿਣਤੀ ਬਾਈ ਕੋਲ ਕਾਫੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜਰਸੀ ਵੀ ਆ, HF ਵੀ ਆ। ਇਹਨਾਂ ਚੋਂ ਇੱਕ ਵੈੜ ਬਾਈ ਨੇ ਵਿਕਾਊ ਕੀਤੀ ਆ, ਸੋਹਣੀ ਜਰਸੀ, ਫੁੱਲ ਸੀਮਨ ਰਿਕਾਰਡ ਆ ਜੀ। ਮਾਂ ਵੀ ਬਾਈ ਕਹਿੰਦਾ ਇਹਦੀ ਇੱਥੇ ਹੀ ਖੜੀ ਆ ਤੇ ਬੱਚਾ ਵੀ ਪੂਰਾ ਟੌਪ ਦਾ ਦਿੱਤਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਵੀਰੇ। ਨਾਮ ਤੇ ਐਡਰੈਸ ਦੱਸ ਦਿਓ ਜੀ। ਵੀਰੇ ਆਪਣਾ ਗਿੱਲ ਖਾਲਸਾ ਡੈਰੀ ਫਾਰਮ ਤਾਰੇ ਵਾਲਾ ਪਿੰਡ ਆਪਣਾ, ਤੇ ਇਹ ਬੱਚੀ ਆ 50062 ਦੀ ਆ। ਕਿੰਨੀਆਂ ਗਾਵਾਂ ਦਾ ਫਾਰਮ ਆ ਬਾਈ ਆਪਣਾ? ਆਪਣੇ ਕੋਲੇ ਹੈਗੇ ਵੀਰੇ 40 ਗਾਵਾਂ ਦਾ। 40 ਗਾਵਾਂ ਮਿਲਕਿੰਗ ਵਾਲੀਆਂ ਤੇ ਪਲੱਸ ਬੱਚੇ ਬੱਚੇ ਵੀਰੇ ਸਾਰੇ। ਠੀਕ ਆ ਜੀ। ਤੇ ਆਪਣੇ ਕੋਲ ਸਾਰਿਆਂ ਨੂੰ ਹਾਈਐਸਟ ਦੁੱਧ ਕਿੰਨੇ ਕਿਲੋ ਤੇ ਚੱਲਦੀ ਗਾ? ਹਾਈ ਵੀਰੇ 58 56 ਤੇ ਚੱਲ ਰਹੀ ਹੈ। ਇੰਨੀ ਚੱਲ ਰਹੀ ਆ। ਹਾਂਜੀ ਵੀਰੇ। ਠੀਕ ਆ ਵੀਰੇ। ਤੇ ਜਿਹੜੀ ਵੈੜ ਬਾਈ ਵਿਕਾਊ ਕੀਤੀ ਸੂਆ ਵੈੜ ਦਾ ਕਿੰਨਾ ਮਾਰੇ? ਵੀਰੇ ਪਹਿਲਾ ਸੂਆ ਦੰਦੋ ਜੀ ਦੁਖੀਰੀ ਆ, ਖੀਰੀ ਨਹੀਂ ਸੌਰੀ ਦੋਂਦੀ ਆ। ਠੀਕ ਆ ਬਾਈ। ਕਿਹੜੇ ਸੀਮਨ ਦੀ ਆਪ ਆ ਜੀ? ਇਹ ਵੀਰੇ 50062 ਦੀ ਆਪ। ਹਾਂਜੀ ਤੇ ਬੱਚਾ ਕਿਹੜੇ ਸੀਮਨ ਦਾ? ਵੀਰੇ ABS ਸੈਕਸਡ ਲੋਗਨ ਦਾ। ਲੋਗਨ ਦਾ ਸੈਕਸਡ ਲੱਗਿਆ ਸੀਗਾ ਜੀ। ਜੇਰ ਕੰਪਲੀਟ ਪੈ ਗਈ ਆ ਬਾਈ? ਵੀਰੇ ਹਾਂ ਪੈ ਗਈ ਸਵੇਰੇ। ਕਦੋਂ ਸੂਈ ਸੀਗੀ ਜੀ ਬਾਈ? ਇਹ ਵੀਰੇ ਰਾਤ 12 ਵਜੇ ਸੂਈ ਆ ਤੇ 4 ਵਜੇ ਸਵੇਰੇ ਜੇਰ ਪੈ ਗਈ। ਪ੍ਰੋਪਰ ਕੰਪਲੀਟ ਪੈ ਗਈ। ਕੱਢਿਆ ਕਿੰਨਾ ਕ ਬੋਲਾ ਬਾਈ? ਵੀਰੇ ਬੋਲਾ ਇਹਨੇ 4-5 ਕਿਲੋ ਸੀ ਰੈਲੀ ਹੋਈ ਕੀਤੀ ਸੀ, ਹਜੇ ਅਸੀਂ ਚੋਇਆ ਨਹੀਂ, ਪਰ ਇਹ ਦੁੱਧ ਦੀ ਚੰਗੀ ਆ, ਦੁੱਧ ਦੇ ਦੂਗੀ। ਮਾਂ ਦਾ ਮਿਲਕ ਰਿਕਾਰਡ ਮਾਂ ਦਾ ਵੀਰੇ ਹੁਣ ਇਹਦੀ ਮਾਂ 36 ਤੋਂ 38 ਕਿਲੋ ਦੀ ਚੱਲ ਰਹੀ ਆ, ਨਾਲੇ AI ਹੋਊਗੀ ਕੋਲੇ ਹੀ ਆਪਣੇ। ਹਾਂਜੀ ਵੀਰੇ ਉਹ ਕੋਲੇ। ਠੀਕ ਆ ਵੀਰੇ, ਤੋੜ ਕੇ ਦਿਖਾ ਦਿਓ ਜੀ ਇਹਨੂੰ। ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਹਾਈਟ ਵੀਰੇ ਤੁਸੀਂ ਇਹਦੀ ਨੋਰਮਲ ਮੰਨ ਸਕਦੇ ਆ, ਕਿਉਂਕਿ ਹਜੇ 2 ਦੰਦ ਵੀਰੇ ਬੱਚਾ ਹੀ ਆ। ਬਰੀਡ ਕੁਆਲਿਟੀ ਦੇ ਪੱਖ ਤੋਂ ਗੱਲ ਕਰਕੇ ਤਾਂ ਬਰੀਡ ਕੁਆਲਿਟੀ ਦਾ ਬਈ ਕੋਈ ਲੇਖਾ ਨਹੀਂਗਾ। ਜਿਹੜਾ ਆਰਡਰ ਆ ਸੋਹਣਾ ਫਿਟਨੈਸ ਵਾਲਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਮਕ ਦਮਕ ਤੁਸੀਂ ਚੈੱਕ ਕਰ ਸਕਦੇ ਹੋ। ਪਲੱਸ ਪੁਆਇੰਟ ਤੁਹਾਨੂੰ ਇਹ ਮਿਲ ਜਾਣਾ ਕਿ ਬੱਚਾ ਮਗਰ ਇਹਦੇ ਬਹੁਤ ਪਿਆਰਾ ਵੀਰੇ, ਸੋਹਣੀ ਫੀਮੇਲ ਕਾਫ, ABS ਦੇ ਸੈਕਸਡ ਸੀਮਨ ਦੀ ਜੀ। ਜਿਹੜੀਆਂ ਬਰੀਕੀਆਂ ਹੁੰਦੀਆਂ ਵੈੜ ਚੋਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਜਿਹੜਾ ਥਣਾ ਦਾ ਸਾਈਜ਼ ਬਿਲਕੁਲ ਸਿੱਧਾ ਨਿਖੜਮਾ ਲੱਗਿਆ ਵਾ, ਚਾਰੇ ਕੋਨਿਆਂ ਤੇ ਫੈਕਸ ਆਰਡਰ ਆ। ਥੋੜੀਆਂ ਜਿਹੀਆਂ ਕਰਮ ਵਾਲੀ ਭਲਾਂ ਪਾਈ ਫਿਰਦੀ ਆ। ਰਾਤ ਸੂਈ ਸੀਗੀ ਤੇ ਬੱਚੀ ਨੂੰ ਇਹਨੇ ਜਨਮ ਦਿੱਤਾ। ਜੇਰ ਦੀ ਵੀਡੀਓ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ ਜੀ। ਬਾਕੀ ਹਜੇ ਕਰਮ ਵਾਲੀ ਨੇ ਹੋਰ ਵੀ ਹਾਈਟ ਕਰਨੀ ਆ, ਕਿਉਂਕਿ ਜਦੋਂ ਨੂੰ ਇਹਨੇ 6 ਦੰਦ ਹੋਣਾ ਉਦੋਂ ਨੂੰ ਕਰਮ ਵਾਲੀ ਨੇ ਇੱਕ ਸੂਆ ਹੋਰ ਪਿਆ ਦੇਣਾ। ਪਰ ਕੋਈ ਗੱਲ ਨਹੀਂ ਵੀਰੇ, ਜਾ ਲੈਣ ਦੋ। ਕਿੰਨਾ ਕੱਢ ਜੂ ਬਈ ਪਹਿਲੇ ਸੂਏ ਦੁੱਧ? ਇਹ ਵੀਰੇ ਘੱਟ ਤੋਂ ਘੱਟ ਇਹ 30 ਦੇ ਕੋਲੇ ਜਾਊਗੀ, ਉਮੀਦ ਆ ਇੰਨੀ ਆਪਣੀ। ਬਾਕੀ ਹੁੰਦਾ ਵੀਰੇ ਮੈਨੇਜਮੈਂਟ ਤੇ ਡਿਪੈਂਡ ਕਰਦਾ ਹਨਾ। ਜਿਵੇਂ ਅਗਲੇ ਸੂਏ ਜਾਊਗੀ ਵੀਰੇ, ਇਹਨੇ ਵਧਣਾ ਹੀ ਆ, 35 ਪਲੱਸ ਜਾਊਗੀ। 35 ਪਲੱਸ ਪ੍ਰੋਪਰ ਬਰੀਡ ਆ, ਕਿਉਂਕਿ ਕਰੈਕਟਰ ਬਹੁਤ ਚੰਗੇ ਆ ਹਨਾ। ਠੀਕ। ਕੀਮਤ ਕੀ ਰਹਿਣ ਵਾਲੀ ਹੈ ਜੀ? ਵੀਰੇ ਫੋਨ ਤੇ ਕਰ ਲਓ, ਫੋਨ ਤੇ ਹੋ ਜੂਗੀ, ਕਿਉਂਕਿ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਵੈੜ ਤੁਹਾਨੂੰ ਪਸੰਦ ਆਊਗੀ, ਇਹ ਗੱਲ ਨਹੀਂ ਵੀਰੇ ਇੱਥੋਂ ਕੋਈ ਆ ਕੇ ਮੁੜ ਜੂਗਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।